Start. Today I will tell you about Nanny. What are the basic questions which Nanny can be asked by his or her employers? Number one question you should remember. How long have you been a nanny? कितना चिर हो गया ਤੁਹਾਨੂੰ नैनी ਦੇ ਤੌਰ ਤੇ ਕੰਮ ਕਰਦੇ ਹੋਏ? How long have you been a nanny? ਦਾ ਕੁਐਸਚਨ ਦੀ ਪ੍ਰੈਕਟਿਸ ਕਰੋ ਬੱਚੇ, ਇਹ ਤੁਹਾਡੇ ਤੋਂ ਪੁੱਛਿਆ ਜਾ ਸਕਦਾ। ਨੰਬਰ 2 ਕੁਐਸਚਨ ਜਿਹੜਾ ਹੈਗਾ ਇਸ ਤੋਂ ਬਾਅਦ, ਹਾਊ ਡਿਡ ਵਰ ਦਾ ਅਦਰ ਚਿਲਡਰਨ ਯੂ ਕੇਅਰਡ ਫੋਰ? ਹਾਊ ਓਲਡ ਵਰ ਦਾ ਅਦਰ ਚਿਲਡਰਨ ਯੂ ਕੇਅਰਡ ਫੋਰ? ਜਿਹੜੇ ਬੱਚੇ ਤੁਸੀਂ ਦੇਖਭਾਲ ਕੀਤੇ ਉਹਨਾਂ ਦੀ ਉਮਰ ਕਿੰਨੀ ਸੀ? ਦੂਜਾ ਕੁਐਸਚਨ। ਤੀਸਰਾ, do you have any formal early childhood development or child care training? ਕੀ ਤੁਹਾਡੇ ਕੋਲ ਕੋਈ ਫਾਰਮਲ ਥੋੜੀ ਜਿਹੀ ਸੀ अर्ली ਚਾਈਲਡਹੁੱਡ ਡਿਵੈਲਪਮੈਂਟ ਬੱਚੇ ਦੇ ਵਿਕਾਸ ਦੀ ਕੋਈ ਟ੍ਰੇਨਿੰਗ ਹੈਗੀ? ਯੈਸ ਔਰ ਨੋ? ਥੋੜੀ ਜਿਹੀ ਡਿਟੇਲ ਦੇ ਦੇਣੀ। ਬੀ ਬਰੀਫ। ਰਿਮੈਂਬਰ, ਉਹਦੇ ਵਿੱਚ ਕਹਾਣੀਆਂ ਪਾਉਣ ਦੀ ਲੋੜ ਨਹੀਂ। ਡੂ ਨਾਟ ਟੈਲ ਸਟੋਰੀਜ਼। ਉਸ ਤੋਂ ਅੱਗੇ, ਵੁੱਡ ਯੂ ਬੀ ਵਿਲਿੰਗ ਟੂ ਟੇਕ ਕਲਾਸਿਸ ਟੂ ਫਰਦਰ ਯੂਰ ਐਜੂਕੇਸ਼ਨ ਇਨ ਚਾਈਲਡ ਕੇਅਰ? ਪੰਜਾਬੀ 'ਚ ਕਿ ਤੁਸੀਂ ਚਾਹੋਗੇ ਕਿ ਆਪਣੀ ਉਸ ਐਜੂਕੇਸ਼ਨ ਨੂੰ ਵਧਾਉਣ ਦੇ ਸ਼ੌਕੀਨ ਹੋ ਗਏ ਹੈਗੇ, ਖਰਚੇ ਅਸੀਂ ਕਰ ਦਾਂਗੇ, ਐਮਪਲਾਇਰ ਕਹਿ ਰਹੇ। ਫਿਰ ਦੁਬਾਰਾ ਧਿਆਨ ਨਾਲ ਕੁਐਸਚਨ ਸੁਣੋ, ਅੰਗਰੇਜ਼ ਕੀ ਕਹੇਗਾ? ਵੁੱਡ ਯੂ ਬੀ ਵਿਲਿੰਗ ਟੂ ਟੇਕ ਕਲਾਸਿਸ ਟੂ ਫਰਦਰ ਯੂਰ ਐਜੂਕੇਸ਼ਨ ਇਨ ਚਾਈਲਡ ਕੇਅਰ? ਮਿਠਾਸ ਨਾਲ ਪਹਿਲਾਂ ਤਾਂ ਧਿਆਨ ਨਾਲ ਸੁਣੋ, ਬੀ ਏ ਗੁੱਡ ਲਿਸਨਰ। ਉਸ ਤੋਂ ਬਾਅਦ ਪੁੱਛਣ ਵਾਲਾ ਪਿਆਰ ਨਾਲ ਪੁੱਛ ਰਿਹਾ, ਜਵਾਬ ਵੀ ਤੁਹਾਡੀ ਮਿਠਾਸ 'ਚ ਹੋਣਾ ਚਾਹੀਦਾ, ਕਿਉਂਕਿ ਮਿੱਠੇ ਬੋਲਾਂ ਦਾ, ਲਿਪ ਸਰਵਿਸ ਦਾ ਕੁਛ ਨਹੀਂ ਲੱਗਦਾ। ਨੰਬਰ 5, ਡੂ ਯੂ ਹੈਵ ਐਮਰਜੈਂਸੀ ਟ੍ਰੇਨਿੰਗ ਇਨ CPR ਔਰ ਫਸਟ ਏਡ? CPR ਦੀ ਫੁੱਲ ਫਾਰਮ ਪਤਾ ਹੋਣੀ ਚਾਹੀਦੀ ਹੈ। ਕਾਰਡੀਓ, P ਨਹੀਂ ਦੱਸਾਂਗਾ, R ਰੀਸਸ ਅੱਗੇ ਨਹੀਂ ਦੱਸਾਂਗਾ। ਤਾਂ ਇਹਦਾ ਮਤਲਬ ਹੈ ਕਿ ਤੁਹਾਨੂੰ CPR ਦੀ ਫੁੱਲ ਫਾਰਮ, ਫਸਟ ਏਡ, ਮੁੱਢਲੀ ਸਹਾਇਤਾ ਤੇ ਹਾਰਟ ਅਗਰ ਰੁਕ ਜੇ ਤਾਂ ਉਹਦੇ ਲਈ ਤੁਹਾਨੂੰ ਕੋਈ ਐਮਰਜੈਂਸੀ ਟ੍ਰੇਨਿੰਗ ਦਿੱਤੀ ਗਈ ਹੈ। ਵੈਸੇ ਤਾਂ MBBS MD ਵੀ ਜਿਹੜੇ ਹੈਗੇ ਉਹਨਾਂ ਵਾਸਤੇ ਵੀ ਇਹ ਅਮਰੀਕਨ ਹਾਰਟ ਐਸੋਸੀਏਸ਼ਨ ਵੱਲੋਂ ਕੰਪਲਸਰੀ ਕਰ ਦਿੱਤੀ ਗਈ ਹੈ ਰਜਿਸਟ੍ਰੇਸ਼ਨ ਲਈ। ਅਗਲਾ ਕੁਐਸਚਨ, ਇਫ ਨਾਟ ਵੁੱਡ ਯੂ ਬੀ ਵਿਲਿੰਗ ਟੂ ਟੇਕ CPR ਕਲਾਸਿਸ ਐਂਡ ਫਸਟ ਏਡ ਟ੍ਰੇਨਿੰਗ? ਅਗਰ ਤੁਹਾਡਾ ਜਵਾਬ ਨਾ 'ਚ ਹੈ ਕਿ ਤੁਸੀਂ ਹੁਣ ਲੈਣਾ ਚਾਹੋਗੇ CPR ਕਲਾਸਿਸ, ਲੈਣਾ ਚਾਹੋਗੇ ਦਾ ਮਤਲਬ ਇਹ ਨਹੀਂ ਕਿ ਤੁਸੀਂ ਦੇਣੀਆਂ ਕਲਾਸਾਂ, ਇਹਦਾ ਮਤਲਬ ਉਲਟਾ ਹੈ ਕਿ ਤੁਸੀਂ ਹੁਣ ਸਿੱਖਣਾ ਚਾਹੋਗੇ CPR ਤੇ ਫਸਟ ਏਡ ਟ੍ਰੇਨਿੰਗ। ਅੱਗੇ, ਵਾਟ ਵੁੱਡ ਯੂ ਡੂ ਇਫ ਮਾਈ ਚਾਈਲਡ ਵਾਜ਼ ਸਿਕ ਔਰ ਹੈਡ ਐਨ ਐਕਸੀਡੈਂਟ? ਬੱਚੇ ਜੀ ਨੈਣੀ ਨੂੰ ਪੁੱਛ ਰਹੇ ਹੋ, ਐਮਪਲਾਇਰ ਪੁੱਛ ਰਿਹਾ ਹੈ ਕਿ ਮੇਰਾ ਬੱਚਾ ਕੋਈ ਗਿੰਨੀ ਪਿਗ ਨਹੀਂ ਹੈ, ਛੋਟਾ ਜਿਹਾ ਉਹ ਸੂਰ ਨਹੀਂ ਹੈ ਜਿਹੜਾ ਪ੍ਰੋਲੀਫਿਕ ਬਰੀਡਰ ਹੈ, ਜ਼ੂ ਦੇ ਵਿੱਚ ਗਿੰਨੀ ਪਿਗ ਦੇਖੇ ਹੋਣੇ। ਉਹ ਇੱਕ ਇਨਾਇਤ ਹੀ ਪ੍ਰੀਸ਼ੀਅਸ ਸੋਲ ਹੈ, ਕਿਸੇ ਲਈ ਜ਼ਿੰਦਗੀ ਹੈ, ਪੇਰੈਂਟਸ ਲਈ। ਤਾਂ ਉਹ ਐਮਪਲਾਇਰ ਤੁਹਾਡੇ ਤੋਂ ਪੁੱਛ ਰਿਹਾ ਹੈਗਾ ਕਿ ਅਗਰ ਉਹਦਾ ਬੱਚਾ ਬਿਮਾਰ ਹੋ ਜਾਂਦਾ ਹੈ ਜਾਂ ਉਹਨੂੰ ਐਕਸੀਡੈਂਟ ਹੋ ਜਾਂਦਾ ਹੈਗਾ ਤਾਂ ਤੁਸੀਂ ਕੀ ਕਰੋਗੇ? ਫਸਟ ਲਾਈਨ ਆਫ ਟ੍ਰੀਟਮੈਂਟ ਕੀ ਕਰੋ? ਨੈਕਸਟ, ਵੁੱਡ ਯੂ ਮਾਈਂਡ ਇਫ ਆਈ ਰਨ? ਵੁੱਡ ਯੂ ਮਾਈਂਡ ਇਹਦਾ ਮਤਲਬ ਸਮਝੋ ਪੰਜਾਬੀ 'ਚ, ਹਿੰਦੀ 'ਚ ਦਿਮਾਗ 'ਚ ਰੱਖੋ। ਇਫ ਆਈ ਰੇਨ ਏ ਬੈਕਗਰਾਊਂਡ ਚੈੱਕ ਔਨ ਯੂ? ਫਿਰ ਦੁਬਾਰਾ ਰਿਪੀਟ ਕਰਦਾ ਹਾਂਗਾ, ਵੁੱਡ ਯੂ ਮਾਈਂਡ ਇਫ ਆਈ ਰੇਨ ਏ ਬੈਕਗਰਾਊਂਡ ਚੈੱਕ ਔਨ ਯੂ? ਤੁਸੀਂ ਮਾਈਂਡ ਤਾਂ ਨਹੀਂ ਕਰੋਗੇ ਅਗਰ ਮੈਂ ਵਿੱਚ ਆ ਕੇ ਤੁਹਾਡੀ ਚੈਕਿੰਗ ਕਰਾਂ ਕਿ ਤੁਸੀਂ ਮੇਰੇ ਬੱਚੇ ਨੂੰ ਚੰਗੀ ਤਰ੍ਹਾਂ ਪਰਵਰਿਸ਼ ਦੇ ਰਹੇ ਹੋ, ਜਾਂ CCTV ਕੈਮਰਾ ਹੀ ਲਗਾ ਲਾ, ਮਾਈਂਡ ਤਾਂ ਨਹੀਂ ਕਰੋਗੇ। ਇਹ ਚੀਜ਼ਾਂ, ਇਹ ਕੁਐਸਚਨ ਇੰਗਲਿਸ਼, ਪੰਜਾਬੀ, ਹਿੰਦੀ ਸਮਝੋ, ਫਿਰ ਆਨਸਰ ਤਿਆਰ ਕਰੋ। ਕੁਕਡ ਨਹੀਂ ਹੋਣੇ ਚਾਹੀਦੇ, ਬਣੇ ਬਣਾਏ ਆਲੂ ਫਰਾਈ ਨਹੀਂ ਹੋਣੇ ਚਾਹੀਦੇ, ਅੰਕਲ ਚਿਪਸ ਨਹੀਂ ਹੋਣੇ ਚਾਹੀਦੇ, ਸਿੱਧਾ ਡਾਇਰੈਕਟ ਦਿਲ ਸੇ। ਥੈਂਕ ਯੂ ਅੱਜ ਲਈ ਦੋਸਤੋ।